ਤੇ ਹਾਂਜੀ ਗਾਇਜ਼ ਫਾਈਨਲੀ ਆ ਹੈਗੀ ਹੈ ਸਾਡੀ ਟਰਬੋ ਵਿਸਲ ਤੇ ਅੱਜ ਅਸੀਂ ਬੁਲਟ ਦੇ ਵਿੱਚ ਇਹਨੂੰ ਲਾਵਾਂਗੇ, ਬੁਲਟ ਦੇ ਸਲੈਂਸਰ 'ਚ ਇਹਨੂੰ ਲਾਵਾਂਗੇ ਤੇ ਬਾਕੀ ਆਵਾਜ਼ ਤੁਹਾਨੂੰ ਚੈੱਕ ਕਰਾਉਂਦੇ ਆ ਇਹਦੀ ਕਿਹੋ ਜਿਹੀ ਹੁੰਦੀ ਆ। ਗਾਇਜ਼ ਹੁਣ ਤੁਹਾਨੂੰ ਇਹਦੀ ਸਾਊਂਡ ਚੈੱਕ ਕਰਾਉਂਦੇ ਆ, ਦੇਖ ਸਕਦੇ ਹੋ। ਹਾਂਜੀ ਵੈਲਕਮ ਬੈਕ ਟੂ ਚੈਨਲ ਗਾਇਜ਼ ਟਵਿੰਸ ਅੰਬਰਸਰੀਏ। ਤੇ ਅੱਜ ਦਾ ਟੋਪਿਕ ਹੈਗਾ ਇਹ ਥੋੜਾ ਜਿਹਾ ਖਾਸ ਹੀ ਹੋਣ ਲੱਗਾ ਟੋਪਿਕ। ਤੇ ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇੱਕ ਵਿਸਲ ਜੀ ਹੁੰਦੀ ਆ ਜਿਹਨੂੰ ਟਰਬੋ ਵਿਸਲ ਕਹਿੰਦੇ ਆ, ਜਿਹਨਾਂ ਕਿ ਹਾਂ ਵਾਲੀ ਇਹਨਾਂ ਆਵਾਜ਼ ਮਤਲਬ ਜਿਵੇਂ ਟਰਬੋ 'ਚ ਆਵਾਜ਼ ਹੁੰਦੀ ਨਾ ਸੀਟੀ ਵਾਲੀ, ਉਹ ਚੀਜ਼ ਇਹ ਜਿਹੜੀ ਵਿਸਲ ਆ ਉਹ ਕਰਦੀ ਆ। ਤੇ ਅੱਜ ਦੇ ਵਲੋਗ 'ਚ ਅਸੀਂ ਇਹ ਟਰਾਈ ਕਰਾਂਗੇ ਬੁਲਟ ਦੇ ਉੱਤੇ। ਸਾਡੇ ਕੋਲ ਆ ਸਾਡਾ ਬੁਲਟ ਜੇ, ਇਹ ਸਾਡਾ ਬੁਲਟ ਹੈਗਾ ਇਹ ਸਟੈਂਡਰਡ 350। ਬਾਕੀ ਨੂੰ ਅਸੀਂ ਲਵਾਇਆ ਆ ਆਵਾਜ਼ ਵਾਲਾ ਸਲੈਂਸਰ ਇਹਨੂੰ ਲੱਗਾ ਹੋਇਆ ਆ ਚੈੱਕ ਕਰੋ, ਮਿਨੀ ਪੰਜਾਬ ਲਾਇਆ ਹੋਇਆ ਇਹਨੂੰ। ਤੇ ਹੁਣ ਬਾਕੀ ਆ ਅਸੀਂ ਐਮਾਜ਼ੋਨ ਤੋਂ ਮੰਗਾਇਆ ਸੀ ਆਹ ਕੀ ਕਹਿੰਦੇ ਇਹਨੂੰ ਟਰਬੋ ਸਾਊਂਡ ਉੱਤੇ ਆਵੇ, ਟਰਬੋ ਸਾਊਂਡ ਗਾਈਜ਼ ਇਹਦਾ ਨਾਮ ਜੇ। ਤੇ ਬਾਕੀ ਇਹਨੂੰ ਅਸੀਂ ਐਮਾਜ਼ੋਨ ਤੋਂ ਮੰਗਾਇਆ ਆ ਤੇ ਬਾਕੀ ਇਹਦੀ ਹੁਣ ਅਨਬੋਕਸਿੰਗ ਕਰਦੇ ਆ। ਕਰ ਯਾਰ ਖੋਲ ਇਹਨੂੰ ਤੇ ਚੱਕੋ ਗਾਈਜ਼, ਅਨਬੋਕਸਿੰਗ ਕਰਤੀ ਹੈ ਇਹਦੀ। ਤੇ ਆ ਵਿੱਚੋਂ ਆ ਨਿਕਲੀ ਐਲ ਕੀ ਤੇ ਨਾਲ ਆ ਤੇ ਆ ਛੋਟੀ ਜਿਹੀ ਜਸਟ ਛੋਟੀ ਜਿਹੀ ਐਲ ਕੀ ਦਿੱਤੀ ਨਾਲ, ਤੇ ਨਾਲ ਇੱਕ ਉਹ ਦਿੱਤਾ ਆ ਪੇਜ ਕਹਿ ਲਓ, ਦੇਖ ਸਕਦੇ ਹੋ ਤੁਸੀਂ। ਤੇ ਮੇਨ ਚੀਜ਼ ਤੇ ਬਾਕੀ ਜਿਹੜੀ ਮੇਨ ਚੀਜ਼ ਆ ਜਿਹਦੀ ਗੱਲ ਕਰਦੇ ਆ, ਜਿਹਦੀ ਗੱਲ ਹੁੰਦੀ ਵਲੋਗ 'ਚ, ਆ ਜੇ ਮੇਨ ਚੀਜ਼ ਆ ਚੈੱਕ ਕਰੋ ਇੱਦਾਂ ਦੀ ਜੇ ਕੁਛ ਆ ਚੈੱਕ ਕਰੋ ਜੀ। ਬਾਕੀ ਹੁਣ ਆਹ ਦੇਖੋ ਆਹ ਨਟ ਲੱਗੇ ਜੇ, ਇੱਕ ਆਹ ਨਟ ਲੱਗਾ, ਇੱਕ ਆਹ ਨਟ ਲੱਗਾ ਜੇ, ਦੋ ਨਟ ਇਹਨੂੰ ਲੱਗੇ ਆ। ਤੇ ਹਾਂਜੀ ਗਾਈਜ਼ ਫਾਈਨਲੀ ਆ ਹੈਗੀ ਹੈ ਸਾਡੀ ਟਰਬੋ ਵਿਸਲ, ਬੁਲਟ ਦੇ ਸਲੈਂਸਰ 'ਚ ਇਹਨੂੰ ਲਾਵਾਂਗੇ ਤੇ ਬਾਕੀ ਆਵਾਜ਼ ਤੁਹਾਨੂੰ ਚੈੱਕ ਕਰਾਉਂਦੇ ਆ ਇਹਦੀ ਕਿਹੋ ਜਿਹੀ ਹੁੰਦੀ ਆ। ਤੇ ਵਲੋਗ ਬਹੁਤ ਇੰਟਰਸਟਿੰਗ ਹੋਣ ਜਾ ਰਿਹਾ ਆ। ਬਾਕੀ ਆ ਸਾਡੇ ਕੋਲ ਵਿਸਲ ਹੈਗੀ ਆ। ਬਾਕੀ ਹੁਣ ਲਾਣੇ ਨੂੰ ਬੁਲਟ 'ਚ ਆਪਣੇ, ਹੁਣ ਸਾਊਂਡ ਟੈਸਟ ਕਰਾਣੇ ਤੁਹਾਨੂੰ ਸਾਊਂਡ ਸੁਣਾਉਂਦੇ ਇਹਦੀ ਕਿ ਕਿਸ ਤਰ੍ਹਾਂ ਦੀ ਸੀਟ ਵਾਲੀ, ਕਿਸ ਤਰ੍ਹਾਂ ਦੀ ਅਸਲ 'ਚ ਲੱਗਦੀ ਵੀ ਹੈ ਟਰਬੋ ਕਿ ਨਹੀਂ। ਹੁਣ ਤੁਹਾਨੂੰ ਸਾਊਂਡ ਚੈੱਕ ਕਰਾਉਂਦੇ। ਪਾਨਾ ਮੈਂ ਪਹਿਲਾਂ ਹੀ ਲੈ ਆਇਆ ਨਾਲ ਭਰਾ, ਪਾਨਾ ਅਸੀਂ ਪਹਿਲਾਂ ਹੀ ਨਾਲ ਲੈ ਆਏ ਹੋਏ ਆ, ਇਹਨਾਂ ਨੇ ਕਿਹਾ ਕਿਸ ਤਰ੍ਹਾਂ ਲਾਉਣੀ। ਤੇ ਇੱਕ ਵਾਰੀ ਗਾਈਜ਼ ਆ ਇੰਟਰੋਡਕਸ਼ਨ ਦੇਖ ਲਓ, ਇੰਟਰੋਡਕਸ਼ਨ 'ਚ ਕਿੰਨੀ ਤਰ੍ਹਾਂ ਲਾਣੀ ਆ ਆਹ ਚੈੱਕ ਕਰੋ। ਜਿਵੇਂ ਕਿ ਗਾਈਜ਼ ਆਹ ਵੇਖੋ ਦਿਖਾ ਰਹੇ ਤੁਹਾਨੂੰ, ਇਹ 'ਚ ਫੋਟੋ ਦਿੱਤੀ ਗਈ ਆ ਜਿਸ 'ਚ ਕਿ ਸਿੱਧੇ ਸਲੈਂਸਰ ਤੇ ਸਿਰਫ ਲੱਗਦੀ ਆ, ਵੇਖ ਸਕਦੇ ਹੋ ਜਿੱਦਾਂ ਬੁਲਟ ਦਾ ਸਲੈਂਸਰ ਹੁੰਦਾ ਸਿੱਧਾ, ਆਹ ਦੇਖੋ ਥੱਲੇ ਦੱਸਿਆ ਆ। ਤੇ ਇੱਦਾਂ ਦੇ ਸਲੈਂਸਰ 'ਚ ਨਹੀਂ ਲੱਗਦੀ, ਆਹ ਵੇਖ ਸਕਦੇ ਹੋ ਸਲੈਂਸਰ 'ਚ ਨਹੀਂ ਲੱਗਦੀ। ਤੇ ਬਾਕੀ ਹੁਣ ਆਪਾਂ ਲਾਉਣ ਲੱਗੇ ਆ। ਬਾਕੀ ਬੁਲਟ ਦਾ ਤੁਹਾਨੂੰ ਪਤਾ ਸਲੈਂਸਰ ਇਸ ਤਰ੍ਹਾਂ ਹੀ ਹੁੰਦਾ ਆ, ਸਿੱਧਾ ਹੀ ਹੁੰਦਾ ਆ। ਬਾਕੀ ਹੁਣ ਪਾਨਾ ਸਾਡੇ ਕੋਲ ਹੈਗਾ ਆ 8 ਨੰਬਰ ਤੇ ਹੁਣ ਕੱਸਦੇ ਆ ਇਹਨੂੰ। ਲਓ ਜੀ ਕੱਸਤੀ। ਹਾਂ ਬਾਕੀ ਅਸੀਂ ਵੀ ਨਹੀਂ ਆਵਾਜ਼ ਸੁਣੀ ਇਹਦੀ, ਹੁਣ ਤੁਹਾਡੇ ਸਾਹਮਣੇ ਅਸੀਂ ਹੁਣੇ ਲਾਈ ਹੈ ਬੁਲਟ ਤੇ ਬਾਕੀ ਹੁਣ ਸਾਨੂੰ ਵੀ ਨਹੀਂ ਪਤਾ ਕਿਹੋ ਜਿਹੀ ਆਵਾਜ਼ ਹੋਣ ਜਾ ਰਹੀ ਹੈ। ਬਾਕੀ ਕਰਮਨ ਕਰ ਸਟਾਰਟ ਹੁਣ ਚਾਬੀ ਦੇ। ਬਟਨ ਨਹੀਂ ਆਉਣ, ਬਟਨ ਜਿੱਦਾਂ ਕਿ ਹੁਣ ਤੁਹਾਨੂੰ ਅਸੀਂ ਆਵਾਜ਼ ਸੁਣਾਤੀ ਆ ਵਿਸਲ ਲਾ ਕੇ ਸਲੈਂਸਰ, ਬੁਲਟ ਦੇ ਸਲੈਂਸਰ 'ਚ ਵਿਸਲ ਲਾ ਕੇ ਤੁਹਾਨੂੰ ਅਸੀਂ ਆਵਾਜ਼ ਸੁਣਾਤੀ ਪ੍ਰੋਪਰ। ਤੇ ਆਵਾਜ਼ ਦੱਸੋ ਕਿਹੋ ਜਿਹੀ ਲੱਗੀ ਕਮੈਂਟ ਕਰਕੇ। ਬਾਕੀ ਸਾਨੂੰ ਤੇ ਸਾਡੇ ਦਿਲ ਨੂੰ ਵਧੀਆ ਲੱਗੀ ਆਵਾਜ਼, ਸੀਟੀ ਵਾਲੀ ਬਹੁਤ ਵਧੀਆ ਲੱਗਦੀ। ਟਰਬੋ 'ਚ ਜਿਵੇਂ ਆਉਂਦੀ ਨਾ ਸਾਊਂਡ, ਉਸ ਤਰ੍ਹਾਂ ਹੀ ਹੁਣ ਆਵਾਜ਼ ਕਰ ਰਿਹਾ ਜਾਂ ਬੁਲਟ, ਮਤਲਬ ਵਧੀਆ ਚੀਜ਼ ਆ ਵੀ ਕਹਿ ਲਓ। ਬਾਕੀ ਮਤਲਬ ਹਾਂਜੀ ਅਨੋਖੀ, ਮਤਲਬ ਵੱਖਰੀ ਜੀ, ਰੇਅਰ ਕੀ ਕਹਿੰਦੇ ਇਹਨੂੰ, ਡਿਫਰੈਂਟ ਸਾਊਂਡ। ਹਾਂ ਡਿਫਰੈਂਟ ਜੀ ਚੀਜ਼ ਅਸੀਂ ਟਰਾਈ ਕੀਤੀ ਬਾਕੀ ਆਪਣੇ ਬੁਲਟ ਤੇ ਵਿਸਲ ਜਿਹਨੂੰ ਕਹਿੰਦੇ ਆ। ਬਾਕੀ ਸਾਨੂੰ ਤਾਂ ਵਧੀਆ ਲੱਗੀ ਆਵਾਜ਼। ਬਾਕੀ ਹੁਣ ਚਲਾ ਕੇ ਦਿਖਾ ਦਿੰਦੇ ਤੁਹਾਨੂੰ। ਤੇ ਗਾਈਸ ਹੁਣ ਤੁਹਾਨੂੰ ਉਹਦੀ ਸਾਊਂਡ ਚੈੱਕ ਕਰਾਉਂਦੇ ਆ, ਦੇਖ ਸਕਦੇ ਹੋ ਸਟਾਰਟ।
ਹਾਂਜੀ ਗਾਈਜ਼, ਅੱਜ ਦਾ ਸਾਡਾ ਇਹ ਵਲੌਗ ਤੇ ਅੱਜ ਦਾ ਜਿਹੜਾ ਕੰਟੈਂਟ ਹੈ ਤੁਹਾਨੂੰ ਕਿਹੋ ਜਿਹਾ ਲੱਗਾ। ਜੇ ਥੋੜਾ ਜਿਹਾ ਵਧੀਆ ਲੱਗਾ ਹੋਵੇ ਸਾਡੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਪਹਿਲਾਂ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਜਾ ਕੇ ਪਹਿਲਾਂ ਹੁਣੇ ਹੀ ਸਬਸਕ੍ਰਾਈਬ ਕਰੋ। ਥੱਲੇ ਜਾ ਕੇ ਰੈੱਡ ਕਲਰ ਦਾ ਜਿਹੜਾ ਆਈਕਨ ਆ ਘਸਾ ਦਿਓ, ਇੱਕ ਵਾਰੀ ਪਤਾ ਲੱਗ ਜੇ ਕਿ ਬਾਕੀ ਜਿੱਦਾਂ ਥੋੜ੍ਹੀ ਜਿਹੀ ਤੁਹਾਨੂੰ ਜੇ ਵੀਡੀਓ ਵਧੀਆ ਲੱਗੀ ਆ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਤੇ ਹੁਣ ਗਾਈਜ਼ ਸਾਨੂੰ ਹੁਣ ਮਿਲਦੇ ਆ ਅਗਲੇ ਕੰਟੈਂਟ 'ਚ। ਵਧੀਆ ਕੰਟੈਂਟ ਬੰਦੇ ਲਾ ਦੇਣੇ, ਚੈੱਕ ਕਰਿਓ ਬਸ ਤੁਸੀਂ। ਵਲੌਗ ਆਉਂਦੇ ਰਹਿਣੇ, ਬਸ ਸਾਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚਲੋ ਹੁਣ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ ਬੁਲਟ ਦੇ ਨਾਲ।